सबको दाता राम को नानक मन सिमरते हैं पूर्ण होवे काम। इस पावन श्लोक के आखिरी अर्थ ने गुरु तेग बहादुर साहब कहते ने जगत जगत का भाव है ये जो संसार जो कुछ पसारा सृष्टि विच नजर आ रहा इतने हर एक जीव जिहड़ा है सतगुरु जी कहते ने जगत भिखारी फिरत है। भिखारी का मतलब होता है मंगता जाचक मंगण वाला। सब कहते हैं इस जगत के अंदर इस देश के पसारे के अंदर हर एक जीव जिहड़ा है वो भिखारी है वो मंगता है वो मंगण वाला है वो जाचक है। ते सारियां नूं देण वाला सतगुरु कहिंदे ने एक परमात्मा अकाल पुरख सब को दाता राम। दाता दा मतलब है देण वाला। सारियां नूं देण वाला वो एक परमात्मा अकाल पुरख है। ते नाल गुरु तेग बहादुर साहिब कहिंदे ने कि हे मेरे मना कहो नानक मन सिमर तेह। तेह शब्द परमात्मा दी सूचक शब्द है जिंदी गल हो रही है जो सब नूं देण वाला दाता है। सब कहते हैं उस परमात्मा अकाल पुरख नूं सिमर के मेरे मन पूरन होवे काम। आ भगति आ अखर बड़े समझण वाले ने। पूरन होवे काम का मतलब है तेरे काम तां पूरे होणगे। वैसे ते सतगुरु ने ना जदों साडी इस संसारिक विरती दा जिक्र बाणी विच कीता है ते पातशाह जी ने बहुत प्यारे वचन बाणी विच आखे ने सब कहिंदे ने आशा करता जग मुआ। आशा दा मतलब होंदा है आस। और ध्यान देना आस संसारिक बंदे की कदे भी पूरी नहीं होती पर यह एक लिमिट है जदों तक इनू सच प्रतीत नहीं आता उदों तक। इस करके सतगुरु ने बार बार बाणी में जना सानू संतोखी जीवन के जीवन की गल की है। ਇਹ ਬਚਨ ਤੁਸੀਂ ਬੜੀ ਵਾਰੀ ਪੜ੍ਹਦੇ ਹੋ ਤੇ ਸੁਣਦੇ ਹੋ ਬਿਨਾਂ ਸੰਤੋਖ ਨਹੀਂ ਕੋ ਰਾਜ ਰਹਿੰਦੇ। ਸੰਤੋਖ ਦਾ ਮਤਲਬ ਹੁੰਦਾ ਹੈ ਕੰਟੈਂਟਮੈਂਟ ਭਾਵ ਐਸੀ ਅਵਸਥਾ ਜਿਸ ਅਵਸਥਾ ਦੇ ਅੰਦਰ ਮਨੁੱਖ ਦੇ ਮਨ ਅੰਦਰ ਦੀ ਦੁਚਿੱਤੀ ਖਤਮ ਹੋ ਜਾਂਦੀ ਹੈ ਜਿੱਥੇ ਮਨੁੱਖ ਦੇ ਮਨ ਦੇ ਵਿੱਚ ਰਾਜਪਨ ਆ ਜਾਂਦਾ ਹੈ। ਜਿਸ ਅਵਸਥਾ ਵਿੱਚ ਜਾ ਕੇ ਇਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਇਹ ਅਰਦਾਸ ਕਰਦਾ ਹੈ ਜੋ ਬਾਬਾ ਫਰੀਦ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ ਫਰੀਦਾ ਬਾਰ ਪਰਾਏ ਵੈਸਨਾ ਸਾਈ ਮੁਝੇ ਨਾ ਦੇ ਜੇ ਤੂੰ ਇਵੇਂ ਰੱਖਸੀ ਜੀਉ ਸਰੀਰੋ ਲੈ। ਹੁਣ ਸਤਿਗੁਰੂ ਜੀ ਨੇ ਜਿਹੜੇ ਬਚਨ ਆਖੇ ਨੇ ਮੈਂ ਫਿਰ ਉਹਨਾਂ ਬਚਨਾਂ ਵੱਲ ਆਵਾਂ। ਸਤਿਗੁਰੂ ਕਹਿੰਦੇ ਨੇ ਆਸਾ ਕਰਤਾ ਜਗ ਮੂਆ। ਮੂਆ ਦਾ ਮਤਲਬ ਹੁੰਦਾ ਹੈ ਮਰਨਾ। ਪਾਤਸ਼ਾਹ ਕਹਿੰਦੇ ਨੇ ਜਿੰਨਾ ਵੀ ਜਗਤ ਹੈ ਜੋ ਜੋ ਮਨੁੱਖ ਆਸ ਦੇ ਵਿੱਚ ਜੀ ਰਹੇ ਪਾਤਸ਼ਾਹ ਕਹਿੰਦੇ ਨੇ ਆਸ ਕਦੇ ਵੀ ਬੰਦੇ ਦੀ ਪੂਰੀ ਨਹੀਂ ਹੁੰਦੀ। ਬੰਦਾ ਜ਼ਰੂਰ ਇੱਕ ਦਿਨ ਪੂਰਾ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਆਸਾ ਕਰਤਾ ਜਗ ਮੂਆ। ਆਸਾ ਮਰੇ ਨਾ ਜਾਏ। ਧਿਆਨ ਦੇਣਾ ਸਤਿਗੁਰ ਕਹਿੰਦੇ ਨੇ ਆਸਾ ਨਾ ਮਰਦੀ ਏ ਨਾ ਜਾਂਦੀ। ਪਾਤਸ਼ਾਹ ਕਹਿੰਦੇ ਨੇ ਨਾ ਇਹ ਮਰਦੀ ਏ ਨਾ ਜਾਂਦੀ ਏ। ਜਾਂਦੀ ਦਾ ਮਤਲਬ ਹੈ ਪੂਰੀ ਹੋਣਾ। ਨਾ ਤੇ ਸਾਹਿਬ ਕਹਿੰਦੇ ਨੇ ਵੀ ਮੌਤ ਹੁੰਦੀ ਆਸ ਦੀ ਤੇ ਨਾ ਇਹ ਕਦੇ ਪੂਰੀ ਹੁੰਦੀ। ਫਿਰ ਸਤਿਗੁਰੂ ਜੀ ਕੋਈ ਢੰਗ ਕੋਈ ਤਰੀਕਾ ਹੈ
सतगुरु पातशाह जी फिर अगली पंक्ति विच गल करदे ने, पातशाह कहिंदे ने आसा मरै ना जाए नानक आसा पूरियां। हुण साहिब ने नहीं आख्या कि पूरियां, पातशाह कहिंदे ने पहली गल इह कि पूरी नहीं हुंदी, ना इह पूरी हुंदी है ना इह मरदी है। पर सतगुरु पातशाह जी कहिंदा कि जै सतगुरु कहिंदे ने हां इक जुगत है जिहड़ी जुगत दे नाल इह पूरी हो जांदी है। सतगुरु जी कृपा करके दसो वो कि जुगत है। सब कहने नानक आसा पूरियां सचे स्यो चित लाए। सब कहने जिदन तेरा चित सच नाल जुड़ जाएगा, जिदन तेरा चित परमात्मा नाल जुड़ जाएगा, जिदन रब्बी गुण परमात्मा नाल जुड़न का सीधा जहा मतलब यह समझ लिये कि रब्बी गुणा ध्यान देना। जदों जदों बाणी विच परमात्मा के कंसैप्ट की गल आएगी ना उदों उदों इहदा मतलब यह है कि रब्बी गुणा दे विच अपने आप नूं जीउण दे लई तत्पर करना। यह साडे हाथ विच नहीं है। देखो रब्बी गुण जिहड़े ने हर चीज संसार दे अंदर जदों बंदे दा जन्म हुंदा है, देखो जदों बच्चा जन्मिया है उहदे कोल ना शब्द ने ना उहदे कोल कोई आस है, उहदी इक्को ही तांग है, उहदे अंदर इक्को ही भुख है, ਉਹ ਹੈ ਦੁੱਧ ਦੀ, ਉਹ ਹੈ ਸੰਸਾਰ ਦੇ ਅੰਦਰ ਦੀ। ਜਦੋਂ ਪੇਟ ਨੂੰ ਭੁੱਖ ਲੱਗਦੀ ਹੈ ਤੇ ਬਸ ਉਹ ਰੁਕਦਾ ਹੀ, ਇਸ ਤੋਂ ਅੱਗੇ ਤੇ ਉਹਦੀ ਕੁਝ ਕੋਈ ਇੱਛਾ ਨਹੀਂ। ਨਾ ਉਹਨੂੰ ਮਾਂ ਦਾ ਪਤਾ ਹੈ, ਨਾ ਉਹਨੂੰ ਪਿਓ ਦਾ ਪਤਾ ਹੈ। ਹਾਂ ਜਿਵੇਂ ਜਿਵੇਂ ਵੱਡਾ ਹੁੰਦਾ ਤਾਂ ਸਰ ਦੇ ਬਾਣੀ ਵਿੱਚ ਆਖਿਆ ਪਹਿਲੇ ਪਿਆਰ ਲੱਗਾ ਥਨ ਦੁੱਧ। ਸਿਰਫ ਇੰਨੀ ਕੁ ਬੱਚੇ ਦੀ ਪਹਿਲੇ ਪਿਆਰ ਵਿੱਚ ਪਹਿਲੀ ਅਵਸਥਾ ਵਿੱਚ ਇੰਨੀ ਕੁ ਖਿੱਚ ਹੈ ਕਿ ਉਹਨੂੰ ਪਤਾ ਵੀ ਦੁੱਧ ਮਿਲੇਗਾ ਤੇ ਭੁੱਖ ਮਿਟਣੀ ਹੈ। ਸਭ ਦਿਨ ਬਾਣੀ ਵਿੱਚ ਜਿਹੜੇ ਬਚਨ ਆਖੇ ਪਾਤਸ਼ਾਹ ਕਹਿੰਦੇ ਨੇ ਨਾਨਕ ਆਸਾ ਪੂਰੀਆਂ, ਇੱਕੋ ਹੀ ਜੁਗਤ ਹੈ ਸਤਿਗੁਰੂ ਕਹਿੰਦੇ ਨੇ ਜਿਹਦੇ ਨਾਲ ਇਹ ਪੂਰੀ ਹੋਏਗੀ, ਉਹ ਹੈ ਪਰਮਾਤਮਾ ਦੇ ਨਾਮ ਨਾਲ ਜੁੜਨਾ ਸੱਚੇ ਸਿਉਂ ਚਿੱਤ ਲਾਏ। ਜਿਹਦਾ ਤੇਰਾ ਚਿੱਤ ਸੱਚੇ ਨਾਲ ਜੁੜ ਜਾਏਗਾ ਉਸ ਤੋਂ ਪਹਿਲੋਂ ਸਤਿਗੁਰ ਕਹਿੰਦੇ ਨੇ ਕਦੀ ਪੂਰੀਆਂ ਨਹੀਂ ਹੁੰਦੀਆਂ। ਬੜੀ ਪਿਆਰੀ ਘਟਨਾ ਮੈਂ ਕਹਿ ਕੇ ਇਹਨਾਂ ਸ਼ਬਦਾਂ ਦਾ ਵਿਸਥਾਰ ਕਰਨਾ ਤਾਂ ਕਿ ਗੱਲ ਸਮਝ ਵੀ ਜਾਏ। ਕਿਸੇ ਰਾਜੇ ਨੇ ਆਪਣੇ ਜੀਵਨ ਦਾ ਇੱਕ ਨੇਮ ਬਣਾਇਆ, ਉਹਦੇ ਨੇਮ ਬੜਾ ਪਿਆਰਾ ਸੀ ਕਿ ਉਹ ਸਵੇਰੇ ਇੰਨਾ ਕੁ ਦਿਆਲੂ ਸੀ ਕਿ ਉਹਦੇ ਨਗਰ ਦੇ ਵਿੱਚੋਂ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਦਾ ਸੀ ਕਿ ਕੋਈ ਭੁੱਖਾ ਨਾ ਰਹੇ। ਉਹਨੇ ਇੱਕ ਨੇਮ ਬਣਾ ਲਿਆ ਵੀ ਸਵੇਰੇ ਸਵੇਰੇ ਆਪਣੇ ਅਹਿਲਕਾਰਾਂ ਨੂੰ ਨਗਰ ਦੇ ਗਲੀਆਂ ਦੇ ਵਿੱਚ ਤੁਰਨ ਲਈ ਕਹਿ ਦਿੰਦਾ ਵੀ ਜਾਓ ਵੇਖ ਕੇ ਆਓ ਮੇਰੇ ਨਗਰ ਵਿੱਚ ਕੋਈ ਭੁੱਖਾ ਤੇ ਨਹੀਂ। ਉਹਦੇ ਸਹਿਲਕਾਰਾਂ ਨੇ ਨਗਰ ਵਿੱਚ ਜਾਣਾ, ਜੇ ਕੋਈ ਭੁੱਖਾ ਦਿਸ ਪੈਣਾ, ਜ਼ਰੂਰਤਮੰਦ ਦਿਸ ਪੈਣਾ, ਉਹਨਾਂ ਨੇ ਲੈ ਕੇ ਘਰ ਰਾਜੇ ਦੇ ਸਾਹਮਣੇ ਲਿਆ ਕੇ ਖੜੇ ਕਰ ਦੇਣਾ। ਰਾਜੇ ਨੇ ਉਹਦੀ ਇੱਛਾ ਪੁੱਛਣੀ ਉਹਨੂੰ ਦੇ ਦੇਣਾ। ਫਿਰ ਰਾਜੇ ਨੇ ਇੱਕ ਨੇਮ ਬਣਾ ਲਿਆ ਵੀ ਮੈਂ ਖਾਣਾ ਉਦੋਂ ਖਾਣਾ ਹੈ ਸਵੇਰੇ ਉੱਠ ਕੇ ਜਿੰਨੀ ਦੇਰ ਤੱਕ ਮੈਂ ਕਿਸੇ ਦੀ ਝੋਲੀ ਵਿੱਚ ਕੁਝ ਪਾ ਨਹੀਂ ਦਿੰਦਾ, ਭਾਵ ਜਦੋਂ ਤੱਕ ਮੈਂ ਕਿਸੇ ਦੀ ਜ਼ਰੂਰਤ ਨਹੀਂ ਪੂਰੀ ਕਰ ਦਿੰਦਾ ਉਦੋਂ ਤੱਕ ਮੈਂ ਖਾਣਾ ਨਹੀਂ। ਹੁਣ ਇੱਕ ਦਿਨ ਸਬੱਬ ਐਸਾ ਬਣਿਆ, ਇਹਨੇ ਅਹਿਲਕਾਰ ਭੇਜੇ, ਸਵੇਰ ਤੋਂ ਸ਼ਾਮ ਹੋ ਗਈ ਕੋਈ ਨਾ ਮਿਲਿਆ। ਦਿਆਲੂ ਬੜਾ ਸੀ ਨਾ, ਉਹਨੇ ਨਗਰ ਦੇ ਵਿੱਚ ਜਿਹੜਾ ਕੋਈ ਦਿਸ ਪੈਣਾ ਵੀ ਇਹੋ ਜਿਹਾ ਜ਼ਰੂਰਤਮੰਦ ਉਹਦੀ ਆਸ ਪੂਰੀ ਕਰ ਦੇਣਾ, ਉਹਨੂੰ ਜੋ ਜ਼ਰੂਰਤ ਹੁੰਦੀ ਉਹਦੀ ਜ਼ਰੂਰਤ ਨੂੰ ਸਾਹਮਣੇ ਰੱਖ ਕੇ ਉਹਨੂੰ ਧਨ ਦੇ ਦੇਣਾ, ਪਦਾਰਥ ਦੇ ਦੇਣੇ। ਅੱਜ ਐਸਾ ਸਬੱਬ ਬਣਿਆ ਵੀ ਸਵੇਰ ਤੋਂ ਸ਼ਾਮ ਹੋ ਗਈ ਉਸ ਰਾਜੇ ਦੇ ਅਹਿਲਕਾਰ ਸੈਨਿਕਾਂ ਨੂੰ ਕੋਈ ਵੀ ਨਾ ਮਿਲਿਆ। ਅਖੀਰ ਨੂੰ ਇਹਨਾਂ ਨੇ ਨਾ ਇੱਕ ਸਾਧੂ ਨੂੰ ਵੇਖਿਆ ਜਿਹੜਾ ਸਾਧ ਭੇਸ ਵਿੱਚ ਬੈਠਾ ਹੋਇਆ। ਉਹਦੇ ਤਰਲੇ ਲੈਣ ਲੱਗੇ, ਕਹਿੰਦੇ ਵੀ ਚਲੋ ਰਾਜੇ ਨੂੰ ਬੁਲਾਏ। ਰਾਜੇ ਦਾ ਦਿਲ ਹੈ, ਉਹ ਤੁਹਾਨੂੰ ਕੁਝ ਦੇਣਾ ਚਾਹੁੰਦੇ। ਇਸ ਫਕੀਰ ਨੇ ਬੜਾ ਮਨਾ ਕੀਤਾ ਪਰ ਇਹਨਾਂ ਨੇ ਧੱਕੇ ਜ਼ੋਰੀ ਨਾਲ ਉਹਨੂੰ ਨਾਲ ਚੁੱਕ ਲਿਆ ਵੀ ਚਲੋ ਬੁਲਾਓ। ਹੁਣ ਜਦੋਂ ਨਾਲ ਗਏ ਲਿਜਾ ਕੇ ਰਾਜੇ ਦੇ ਸਾਹਮਣੇ ਖੜਾ ਕਰ ਦਿੱਤਾ। ਇੱਧਰੋਂ ਸਵੇਰ ਤੋਂ ਸ਼ਾਮ ਹੋ ਗਈ ਤੇ ਰਾਜਾ ਵੀ ਵਿਚਾਰਾ ਬੜਾ ਪਰੇਸ਼ਾਨ ਸੀ। ਜਦੋਂ ਸ਼ਾਮ ਹੋ ਗਈ ਉਹ ਰਾਜਾ ਵੀ ਹੁਣ ਪਰਮਾਤਮਾ ਦੇ ਇਸ਼ਟ ਦੇ ਧਿਆਨ ਵਿੱਚ ਹੱਥ ਜੋੜ ਕੇ ਖੜਾ ਸੀ ਕਿ ਮੇਰੇ ਮਾਲਕ ਮੇਰੀ ਤੂੰ ਮੈਨੂੰ ਬਹੁਤ ਕੁਝ ਦਿੱਤਾ ਹੈ ਜੀਵਨ ਦੇ ਵਿੱਚ। ਮੇਰੇ ਰਾਜ ਦੀਆਂ ਹੱਦਾਂ ਹਰ ਸਾਲ ਵੱਧਦੀਆਂ ਨੇ, ਮੇਰੇ ਨਗਰ ਦੇ ਵਿੱਚ ਕੋਈ ਐਸਾ ਨਹੀਂ ਜਿੰਨੀਆਂ ਮੈਂ ਜ਼ਰੂਰਤਾਂ ਨਾਲ ਪੂਰੀਆਂ ਕਰਾਂ। ਇਹਨਾਂ ਕੁਝ ਤੂੰ ਦਿੱਤਾ, ਖਜ਼ਾਨੇ ਭਰੇ ਨੇ, ਭੰਡਾਰੇ ਭਰਪੂਰ ਨੇ,
ਤੇ ਇੰਨੀਆਂ ਗੱਲਾਂ ਕਰਦਿਆਂ ਕਰਦਿਆਂ ਹੱਥ ਜੋੜ ਕੇ ਕਹਿੰਦਾ ਮੇਰੇ ਮਾਲਕ ਮੇਰੇ ਦਾਤਾ ਆਪਣੀ ਮਿਹਰ ਇਸੇ ਤਰ੍ਹਾਂ ਮੇਰੇ ਉੱਤੇ ਬਣਾ ਕੇ ਰੱਖੀ ਤਾਂ ਕਿ ਮੇਰੇ ਜੀਵਨ ਦੇ ਵਿੱਚ ਕਦੀ ਕੋਈ ਕਮੀ ਨਾ ਆਵੇ ਤੇ ਕੋਈ ਭੁੱਖਾ ਨਾ ਜਾਵੇ। ਉਹਨੂੰ ਫਕੀਰ ਕੋਲੋਂ ਖੜਾ ਸਾਰਾ ਕੁਝ ਸੁਣਦਾ ਪਿਆ ਤੇ ਜਦੋਂ ਉਹਨੇ ਰਾਜੇ ਦੀਆਂ ਗੱਲਾਂ ਸੁਣੀਆਂ ਨਾ ਅਹਿਲਕਾਰ ਦੋਨੋਂ ਪਾਸੇ ਖੜੇ ਨੇ ਉਹ ਵਾਪਸ ਪਿੱਛੇ ਨੂੰ ਮੁੜ ਪਿਆ ਪਿਛਲੇ ਪੈਰੇ। ਹੁਣ ਅਹਿਲਕਾਰਾਂ ਨੇ ਫਿਰ ਰੋਕਿਆ ਰੁਕੇ ਨਾ ਅਹਿਲਕਾਰਾਂ ਦੇ ਰੁਕਣ ਤੇ ਜਦੋਂ ਨਾ ਰੁਕੇ ਤੇ ਰਾਜੇ ਨੇ ਕੰਨੀ ਆਵਾਜ਼ ਪਈ ਉਹਨੇ ਮੂੰਹ ਘੁਮਾ ਕੇ ਜਦੋਂ ਵੇਖਿਆ ਤੇ ਪੁੱਛਿਆ ਵੀ ਕੀ ਗੱਲ। ਕਹਿੰਦੇ ਰਾਜਨ ਆਹ ਫਕੀਰ ਸਵੇਰ ਤੋਂ ਸ਼ਾਮ ਤੱਕ ਹੁਣ ਸਾਨੂੰ ਮਿਲਿਆ ਇਹਨੂੰ ਲੈ ਕੇ ਆਏ ਹਾਂ ਪਰ ਪਤਾ ਨਹੀਂ ਕੀ ਗੱਲ ਹੈ ਇਹ ਇੱਥੇ ਆਇਆ ਜ਼ਰੂਰ ਹੈ ਪਰ ਉਹਨੂੰ ਵਾਪਸ ਮੁੜਨ ਦੀ ਜਿੱਦ ਕਰਦਾ। ਰਾਜੇ ਨੇ ਪੁੱਛ ਲਿਆ ਵੀ ਕੀ ਗੱਲ ਜਿਹੜੀ ਗੱਲ ਸਤਿਗੁਰ ਨੇ ਕਹੀ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਹੁਣ ਜਦੋਂ ਉਹਨੇ ਰਾਜੇ ਨੇ ਪੁੱਛਿਆ ਨਾ ਤੇ ਉਹ ਰਾਜੇ ਨੂੰ ਕਹਿੰਦਾ ਜੁਣ ਕੇ ਰਾਜਨ ਮੈਂ ਤੁਹਾਡਾ ਬਹੁਤ ਸਤਿਕਾਰ ਕਰਨਾ ਮੈਂ ਤੁਹਾਡੀ ਇਸ ਦਿਆਲਤਾ ਤੇ ਬਹੁਤ ਖੁਸ਼ ਹਾਂ ਵੀ ਤੁਸੀਂ ਆਪਣੇ ਜੀਵਨ ਦਾ ਬੜਾ ਸੋਹਣਾ ਨੀਂਹ ਬਣਾਇਆ ਤੇ ਸੱਚ ਇਹ ਹੈ ਜਦੋਂ ਮੈਂ ਆਇਆ ਸਾਂ ਤੁਹਾਡੇ ਕੋਲੋਂ ਮੇਰੀ ਇੱਛਾ ਕੋਈ ਨਹੀਂ ਸੀ ਪਰ ਮੈਨੂੰ ਤੁਹਾਡੇ ਅਹਿਲਕਾਰ ਲੈ ਕੇ ਆਏ ਤੇ ਮੈਂ ਕਿਹਾ ਚਲੋ ਜੇ ਜਾ ਰਿਹਾ ਤੇ ਜ਼ਰੂਰ ਰਾਜੇ ਦੇ ਕੋਲੋਂ ਕੁੱਝ ਲੈ ਲਵਾਂਗੇ ਕੁੱਝ ਮੰਗ ਲਵਾਂਗੇ। ਪਰ ਕਹਿੰਦੇ ਰਾਜਨ ਸੱਚ ਇਹ ਜਦੋਂ ਤੁਹਾਡੇ ਕੋਲ ਆਇਆ ਨਾ ਤੇ ਮੈਨੂੰ ਤੁਹਾਡੇ ਸ਼ਬਦ ਸੁਣ ਕੇ ਇਹ ਜਾਂਚ ਆ ਗਈ ਵੀ ਮੈਂ ਗਲਤ ਥਾਂ ਤੇ ਆ ਗਿਆ ਮੈਨੂੰ ਇੱਥੋਂ ਮੰਗਣਾ ਨਹੀਂ ਚਾਹੀਦਾ। ਰਾਜਾ ਕਹਿੰਦਾ ਵੀ ਇਹ ਕਿਉਂ ਮੈਂ ਤੇ ਭੇਜੇ ਹੀ ਅਹਿਲਕਾਰ ਤਾਂ ਨੇ ਵੀ ਕੋਈ ਜ਼ਰੂਰਤਮੰਦ ਹੋਵੇ ਤੇ ਆਵੇ। ਕਹਿੰਦੇ ਰਾਜਨ ਮੈਂ ਆਇਆ ਜ਼ਰੂਰ ਸਾਂ ਮੈਨੂੰ ਤਾਂ ਸੀ ਇੱਛਾ ਸੀ ਵੀ ਤੁਹਾਡੇ ਕੋਲੋਂ ਮੇਰੀ ਇੱਛਾ ਪੂਰੀ ਹੋਏਗੀ ਪਰ ਜਦੋਂ ਮੈਂ ਤੁਹਾਡੀ ਸ਼ਬਦਾਵਲੀ ਸੁਣੀ ਤੁਹਾਡੇ ਸ਼ਬਦ ਸੁਣੇ ਤੁਹਾਡੇ ਬੋਲ ਸੁਣੇ ਤੇ ਮੈਨੂੰ ਸਮਝ ਆ ਗਈ ਕਿ ਮੈਂ ਵੀ ਮੰਗਤਾ ਤੇ ਤੁਸੀਂ ਵੀ ਤੇ ਮੰਗਦੇ ਹੋ। ਹੁਣ ਜਿਹੜੇ ਰਾਜੇ ਦੇ ਅਹਿਲਕਾਰ ਸਾਨੂੰ ਅਲਰਟ ਹੋਏ ਉਹਨਾਂ ਫੜਦਿਆਂ ਵੀ ਇਹ ਰਾਜੇ ਨੂੰ ਕੀ ਬੋਲਦਾ ਪਿਆ। ਰਾਜੇ ਨੇ ਕਿਹਾ ਵੀ ਕੀ ਤੇਰੇ ਸ਼ਬਦ ਜਿਹੜੇ ਤੂੰ ਬੋਲੇ ਨੇ ਤੈਨੂੰ ਪਤਾ ਤੂੰ ਕੀ ਬੋਲਣਾ ਪਿਆ ਤੈਨੂੰ ਪਤਾ ਹੈ ਤੇਰੇ ਇਹਨਾਂ ਸ਼ਬਦਾਂ ਦੇ ਬਦਲੇ ਤੇਰੀ ਜਾਨ ਜਾ ਸਕਦੀ ਹੈ। ਉਹ ਕਹਿੰਦਾ ਕੋਈ ਗੱਲ ਨਹੀਂ ਜਾਨ ਜਾਂਦੀ ਹੈ ਤੇ ਚਲੀ ਜਾਏ ਪਰ ਮੈਨੂੰ ਸਮਝ ਆ ਗਈ ਵੀ ਮੈਂ ਗਲਤ ਥਾਂ ਤੇ ਆ ਗਿਆ ਮੈਂ ਮੰਗਤਾ ਹਾਂ ਤੇ ਮੰਗਦੇ ਦਾ ਨਹੀਂ ਵੀ ਮੰਗਤਾ ਕਦੀ ਮੰਗਦੇ ਕੋਲੋਂ ਨਹੀਂ ਮੰਗਦਾ। ਧਿਆਨ ਦੇਣਾ ਜੀ ਮੰਗਤਾ ਕਦੇ ਮੰਗਦੇ ਕੋਲੋਂ ਨਹੀਂ ਮੰਗਦਾ। ਉਹ ਕਹਿਣ ਲੱਗਾ ਤੂੰ ਮੈਨੂੰ ਮੰਗਤਾ ਕਿਧਰੋਂ ਦੇਖਿਆ ਮੇਰਾ ਰਾਜ ਭਾਗ ਤੈਨੂੰ ਨਜ਼ਰ ਨਹੀਂ ਆਉਂਦਾ। ਉਹ ਕਹਿੰਦਾ ਰਾਜਨ ਤੇਰਾ ਰਾਜ ਭਾਗ ਮੈਨੂੰ ਨਜ਼ਰ ਆ ਰਿਹਾ ਹੈ ਫਰਕ ਸਿਰਫ ਇੰਨਾ ਹੈ ਮੇਰੇ ਕੋਲੋਂ ਕੁੱਲੀ ਕੋਈ ਨਹੀਂ ਹੈ ਮੈਂ ਬਾਹਰ ਜਿੱਥੇ ਜਾਣਾ ਮਿਲਦੀ ਉੱਥੇ ਰਾਤ ਕੱਟ ਲੈਣਾ ਤੇਰੇ ਕੋਲੋਂ ਮਹਿਲ ਮਾੜੀਆਂ ਨੇ ਤੂੰ ਇਹਨਾਂ ਦੇ ਵਿੱਚ ਆਰਾਮ ਫਰਮਾਨ ਮੈਂ ਤੁਰਦਾ ਫਿਰਦਾ ਕੰਨ ਮੁਰਖਾ ਕੇ ਗੁਜ਼ਾਰਾ ਕਰ ਲੈਣਾ ਕਿਸੇ ਕੋਲ ਮਿਲ ਜਾਏ ਗੁਜ਼ਾਰਾ ਕਰ ਲੈਣਾ ਤੇ ਰਾਜ ਸੱਚ ਇਹ ਹੈ ਮੰਗਣਾ ਤੇ ਤੂੰ ਵੀ। ਰਾਜਾ ਕਹਿੰਦਾ ਵੀ ਮੰਗਤਾ ਮੈਂ ਕਿੱਥੇ ਮੰਗਿਆ ਕਿਹਦੇ ਕੋਲੋਂ ਮੰਗਿਆ। ਕਹਿੰਦੇ ਰਾਜੇ ਨੇ ਆਪਣੇ ਸ਼ਬਦ ਚੇਤੇ ਕਰੋ ਜਿਹੜੇ ਤੁਸੀਂ ਹੁਣੇ ਬੋਲੇ ਸੀ। ਰਾਜੇ ਨੂੰ ਚਿੰਤਾ ਆ ਗਿਆ ਵੀ ਮੈਂ ਤੇ ਪਰਮਾਤਮਾ ਨੂੰ ਸ਼ਬਦ ਲੋ ਕੇ ਬੋਲਿਆ ਸੀ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਇਹੀ ਤੇ ਗੱਲ ਹੈ ਇਸ ਸੰਸਾਰ ਦੇ ਅੰਦਰ ਜਿਹਦੇ ਕੋਲ ਚਾਰ ਦਮੜੇ ਆ ਜਾਣ ਉਹ ਕਹਿੰਦਾ ਮੈਂ ਹੀ ਰਾਜਾ। ਪਰ ਪਾਤਸ਼ਾਹ ਕਹਿੰਦੇ ਨੇ ਸੱਚ ਇਹ ਹੈ ਬੰਦਿਆ ਦੇਣ ਵਾਲਾ ਉਹ ਪਰਮਾਤਮਾ ਹੈ ਜਿਹਨੂੰ ਬਾਬਾ ਨਾਨਕ ਜੀ ਕਹਿੰਦੇ ਨੇ ਆਖੇ ਮੰਗੇ ਦੇਹੇ ਦੇਹੇ ਦਾਤ ਕਰੇ ਦਾਤਾ। ਸਾਹਿਬ ਕਹਿੰਦੇ ਨੇ ਆਖਦਾ ਮੰਗਦਾ ਤੇ ਨਾਲ ਕੀ ਕਹਿੰਦਾ ਮੇਰੇ ਮਾਲਕ ਜੀ ਮੈਨੂੰ ਦੇ ਮੈਨੂੰ ਦੇ ਤੇ ਸਤਿਗੁਰ ਕਹਿੰਦੇ ਨੇ ਦਾਤਾ ਇੰਨਾ ਭਲਵਾਨ ਹੈ ਇਹਦੇ ਕਹਿਣ ਦੀ ਦੇਰ ਸਤਿਗੁਰ ਕਹਿੰਦੇ ਨੇ ਉਹ ਸੰਸਾਰ ਦੇ ਅੰਦਰ ਸਭ ਕੁਝ ਇਹਦੀ ਝੋਲੀ ਵਿੱਚ ਪਾਈ ਜਾਂਦਾ। ਹੁਣ ਗੁਰਦੇਵ ਪਿਤਾ ਜੀ ਨੇ ਬਹੁਤ ਡੂੰਘੇ ਬਚਨ ਆਖੇ ਨੇ ਸਤਿਗੁਰ ਕਹਿੰਦੇ ਨੇ ਉਹ ਦਿੰਦਾ ਹੈ। ਰਾਜੇ ਨੂੰ ਸਮਝ ਆ ਗਈ ਉਹ ਕਹਿੰਦਾ ਸੱਚ ਹੈ ਕਹਿੰਦਾ ਰਾਜਨ ਬਸ ਅੱਜ ਨੀਂਹ ਬਣਾ ਲਿਆ ਕਿਸੇ ਦੇ ਕੋਲੋਂ ਨਹੀਂ ਮੰਗਣਾ ਜਿਹਦੇ ਕੋਲੋਂ ਤੂੰ ਮੰਗਣਾ ਸੀ ਅੱਜ ਤੋਂ ਬਾਅਦ ਮੈਂ ਵੀ ਉਹਦੇ ਕੋਲੋਂ ਮੰਗਾਂਗਾ। ਮੈਂ ਅੱਜ ਤੱਕ ਭੁਲੇਖੇ ਵਿੱਚ ਸਾਂ ਲੋਕਾਂ ਦੇ ਅੱਗੇ ਹੱਥ ਕੱਢਦਾ ਸਾਂ। ਬਾਬਾ ਫਰੀਦ ਸਾਹਿਬ ਜੀ ਤੇ ਕਹਿੰਦੇ ਨੇ ਬਾਬਾ ਜੀ ਕਹਿੰਦੇ ਨੇ ਪਾਰ ਪਰਾਏ ਬੈਸਣਾ ਸਤਿਗੁਰ ਕਿਸੇ ਦੂਜੇ ਦੇ ਪਾਰ ਦਾ ਮਤਲਬ ਹੁੰਦਾ ਦਰਵਾਜ਼ਾ ਕਿਸੇ ਦੂਜੇ ਦੇ ਦਰਵਾਜ਼ੇ ਦੇ ਅੱਗੇ ਮੈਨੂੰ ਜਾ ਕੇ ਮੰਗਣਾ ਨਾ ਪਵੇ। ਦੇਖੋ ਇਹ ਭਰੋਸੇ ਦੀ ਗੱਲ ਹੈ ਜੀ ਉਸ ਤੋਂ ਬਿਨਾਂ ਨਹੀਂ। ਅੱਜ ਇੱਕ ਸਮਾਂ ਸੀ ਦੇਖੋ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ 17ਵੀਂ ਸਦੀ ਦਾ ਕਦੀ ਆਪਾਂ ਇਤਿਹਾਸ ਧਿਆਨ ਵਿੱਚ ਰੱਖੀਏ ਜਦੋਂ
इस धरती ते औरंगजेब ने जुल्म ढाए गुरु गोबिंद सिंह पातशाह जी उन्हां दी ओ जोगी जोत समाए सतगुरु जी बाबा बंदा सिंह बहादुर ने इस दिल्ली के अंदर इसे दिल्ली की धरती ते उन्हां दे शरीर नूं मांस नूं जंगूरां नाल खिंच के अखां कढ के पुत्र दा कलेजा मूंह चुपा के शहीद कीता गया। जकरिया खां यहिया खां सच विच ओ समा ऐसा जदों सिर जंगलां विच रहिंदे सन ते जदों सारी हिंदे करके वेख लेना जकरिया खां ने फिर उन्हें अपने अहलकारां नूं बुलाया भी कोई तोड़ लगो इन्हां सिखां दी भी बड़े तरीके वरत के वेख ले ने मरदी कोई नहीं ऐलान कर दिता कि खत्म हो गए। तद भी गुरजा सिंह ते भाई जिहड़े गुरु दे दो सिख सन ओह तां भी बाहर आके खड़े हो गए। तां भी उन्होंने कहा कि जे तू टैक्स लैंदा ते उन्होंने अपनी तर्क ते टैक्स लैना शुरू कर दिता। बचनाकी सिंह जा कह दे भाबो खान खान खानों नूं जिन्हां ने जकरीए खान नूं भाबी खान नूं कह के संबोधन किया सी बोता सिंह ते भाई गर्जा सिंह जी ਉਹ ਗੁਰੂ ਕੇ ਸਿੱਖਾਂ ਨੇ ਐਲਾਨ ਕਰ ਦਿੱਤਾ ਜਦੋਂ ਮੈਂ ਆਖਿਆ ਵੀ ਮਰ ਗਏ ਉਹਨਾਂ ਨੇ ਆਖਿਆ ਵੀ ਮਰੇ ਕੋਈ ਨਹੀਂ ਜਿੱਥੇ ਇੱਕ ਸਿੱਖ ਵੀ ਜਿੰਦਾ ਤੇਰੀ ਸਲਤਨਤ ਕਾਇਮ ਨਹੀਂ ਹੋ ਸਕਦੀ। ਇਹਨੇ ਫਿਰ ਬਿਉਂਤ ਬਣਾਈ ਨੇ ਆਖਿਆ ਵੀ ਕੀਤਾ ਕੀ ਜਾਏ ਉਹਨੇ ਆਖਿਆ ਕਰਨਾ ਕੀ ਏ ਸਾਰੇ ਅਹੰਕਾਰ ਇਕੱਠੇ ਹੋਏ ਉਹਦੇ ਚੋਂ ਮਤਾ ਪਾਤਸ਼ਾਹ ਵੀ ਇਹਨਾਂ ਸਿੱਖਾਂ ਨੂੰ ਆਪਣੇ ਵੱਸ ਵਿੱਚ ਕਰਨ ਦਾ ਯਤਨ ਕਰ ਦਿੱਤਾ ਕਹਿੰਦੇ ਉਹਦੇ ਲਈ ਕੀ ਕੀਤਾ ਜਾਵੇ ਕਹਿੰਦੇ ਇਹਨੂੰ ਕੋਈ ਨਵਾਬੀ ਦੇ ਖਿਲਤ ਦੇ ਕੋਈ ਦੇ ਕੋਈ ਕੁਰਸੀ ਮਿਲੇ ਜਿਵੇਂ ਅੱਜ ਦੇ ਸਮੇਂ ਵਿੱਚ ਕਹਿ ਦੇ ਕੁਰਸੀ ਦੇ ਦੇ ਸਾਚੇ ਗੁਰੂ ਤੁਸੀਂ ਐਸੇ ਐਸੇ ਦੇਖੇ ਨੇ ਪਿਛਲੇ ਸਮੇਂ ਦੇ ਅੰਦਰ ਇਸੇ ਦਿੱਲੀ ਦੇ ਅੰਦਰ ਜਿਹੜੇ ਜਿਹੜੇ ਸਾਡੀ ਧਿਰ ਨੂੰ ਸੰਭਾਲਣ ਵਾਲੇ ਹੁਕਮਰਾਨ ਨੇ ਕਿਸੇ ਟਾਈਮ ਜਿਹੜੇ ਸਰਕਾਰਾਂ ਨੂੰ ਚੁਣੌਤੀਆਂ ਦਿੰਦੇ ਸਨ ਅੱਜ ਉਸੇ ਸਰਕਾਰ ਦੀ ਝੋਲੀ ਵਿੱਚ ਬਹਿ ਗਏ ਜੀ। ਕਿਉਂ ਡਰ ਹੈ ਨਾ ਵੀ ਜੇ ਜਿਹੜੇ ਕਾਲੇ ਕਰਮ ਕੀਤੇ ਨੇ ਕਿਤੇ ਉਹਨਾਂ ਪ੍ਰਗਟ ਹੋ ਜਾਣ ਔਰ ਉਹਨਾਂ ਸਿੱਖਾਂ ਦੀ ਉਹਨਾਂ ਵੱਲ ਮੈਂ ਜਿਹੜੀ ਬੇਨਤੀ ਕਰਨੀ ਜਗਤ ਪਿਕਾਰੇ ਮਿਲਦਾ ਹੈ ਸਭ ਕੋ ਦਾਤਾ ਤੇ ਜਦੋਂ ਖਿਲਤ ਭੇਜੀ ਨਵਾਬੀ ਦੀ ਧਿਆਨ ਦੇਣਾ ਦੋ ਦਿਨ ਨਵਾਬੀ ਦੀ ਖਿਲਤ ਜੋੜਿਆਂ ਦੇ ਵਿੱਚ ਪਈ ਰਹੀ ਸੀ ਜਦੋਂ ਭਾਈ ਸੁਮੇਗ ਸਿੰਘ ਜੀ ਲੈ ਕੇ ਗਏ ਸਨ ਸਿੱਖੀ ਚੁਣਿਆ ਗਿਆ ਸੀ ਵੀ ਕਿਹੜਾ ਜਾ ਕੇ ਗੱਲ ਕਰੇ ਤੇ ਗੱਲ ਕਰਨ ਦੇ ਵੀ ਫਿਰ ਸਿੱਖ ਲੱਭਿਆ ਭਾਈ ਸੁਮੇਗ ਸਿੰਘ ਦੋ ਦਿਨ ਨਵਾਬੀ ਜੋੜੇ ਘਰ ਵਿੱਚ ਪਈ ਰਹੀ ਤੇ ਮੁੜ ਕੇ ਨਿਰਣਾ ਕੀਤਾ ਗਿਆ ਵੀ ਇਹ ਨਵਾਬੀ ਕਪੂਰ ਸਿੰਘ ਨੂੰ ਦੇ ਦਿਓ। ਕਪੂਰ ਸਿੰਘ ਗੁਰੂ ਦੇ ਘਰ ਵਿੱਚ ਬੜੀ ਸੇਵਾ ਕਮਾਉਣ ਵਾਲਾ ਘੋੜਿਆਂ ਦੀ ਲਿੰਦ ਚੁੱਕਦਾ ਸੀ ਖਰਖਰਾ ਕਰਦਾ ਸੀ ਘੋੜਿਆਂ ਨੂੰ ਫਿਰ ਸੰਗਤ ਵਿੱਚ ਆ ਕੇ ਪੱਖਾ ਚੱਲਦਾ ਸੀ ਸਾਰਾ ਦਿਨ ਸੇਵਾ ਵਿੱਚ ਰੁੱਝਿਆ ਤੇ ਜਦੋਂ ਪੰਥ ਨੇ ਹੁਕਮ ਕੀਤਾ ਤੇ ਭਾਈ ਨਵਾਬ ਕਪੂਰ ਸਿੰਘ ਜੀ ਕਹਿੰਦੇ ਨੇ ਠੀਕ ਹੈ ਨਵਾਬੀ ਤੇ ਲੈ ਲਾਂਗਾ ਪਰ ਇਹ ਨਾ ਕਿਹਾ ਜੇ ਕੱਲ ਨੂੰ ਵੀ ਕਪੂਰ ਸਿੰਘ ਨਵਾਬ ਬਣ ਗਿਆ ਤੇ ਹੁਣ ਸੇਵਾ ਛੱਡ ਕਹਿੰਦੇ ਸੇਵਾ ਕੋਈ ਨਹੀਂ ਛੱਡਦੀ ਮਾਫ ਕਰਨਾ ਮੇਰੇ ਵਰਗਿਆਂ ਨੂੰ ਸੰਸਾਰ ਦੇ ਅੰਦਰ ਜੇ ਥੋੜਾ ਜਿਹਾ ਸੰਸਾਰ ਵਿੱਚ ਜੇ ਥਾਂ ਮਿਲ ਜਾਏ ਨਾ ਉੱਚੀ ਉੱਚੀ ਤੇ ਅਸੀਂ ਕਹਿੰਦੇ ਹਾਂ ਵੀ ਸੱਚ ਮੇਰੇ ਤੋਂ ਵੱਡਾ ਤੇ ਸੰਸਾਰ ਤੇ ਹੈ ਕੋਈ ਨਹੀਂ। ਗੁਰਦੇਵ ਪਿਤਾ ਨੇ ਆਖਿਆ ਦੇਣ ਵਾਲਾ ਪਰਮਾਤਮਾ ਹੈ ਬੰਦਾ ਨਹੀਂ ਸਭ ਕੋ ਤਾਂ ਹੀ ਕਿਹਾ ਨੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਨਾ। ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਵਿੱਚ ਸ਼ਬਦ ਆਖਿਆ ਪਾਤਸ਼ਾਹ ਜੀ ਕਹਿੰਦੇ ਨੇ ਪੰਖੀਆਂ ਵੱਲ ਕਦੀ ਵੇਖ ਪਰੰਦੇ ਨਾ ਗਿਰਾ ਜ਼ਰ। ਗੁਰੂ ਨਾਨਕ ਸਾਹਿਬ ਜੀ ਦਾ ਭਾਵ ਬੱਚੇ ਪਰੰਦੇ ਦਾ ਮਤਲਬ ਹੈ ਪਰਿੰਦੇ ਪੰਛੀ ਗਿਰਾ ਦਾ ਮਤਲਬ ਹੁੰਦਾ ਹੈ ਘਰ ਜ਼ਰ ਦਾ ਮਤਲਬ ਹੁੰਦਾ ਹੈ ਧਨ ਇੱਕ ਜਰ ਹੈ ਇੱਕ ਜ਼ਰ ਹੈ ਜਰ ਦਾ ਮਤਲਬ ਹੁੰਦਾ ਹੈ ਧਨ। ਪਾਤਸ਼ਾਹ ਜੀ ਕਹਿੰਦੇ ਨੇ ਪਰੰਦੇ ਨਾ ਗਿਰਾ ਜ਼ਰ ਨਾਲ ਬਚਨ ਕਿਹਾ ਸਤਿਗੁਰ ਕਹਿੰਦੇ ਨੇ ਆਪ ਪਾਣੀ ਤੇ ਨਾਲ ਦਰਖਤ ਆਸ ਦਾ ਸਤਿਗੁਰ ਕਹਿੰਦੇ ਨੇ ਪਰੰਦੇ ਵੱਲ ਵੇਖ ਨਾ ਉਹਦੇ ਕੋਲ ਘਰ ਹੈ ਨਾ ਉਹਦੇ ਕੋਲ ਧੰਨ ਹੈ। ਦੋ ਪੰਕਤੀਆਂ ਨੇ ਬੜੀਆਂ ਪਿਆਰੀਆਂ ਪਰੰਦੇ ਨਾ ਗਿਰਾ ਜ਼ਰ ਪਾਤਸ਼ਾਹ ਕਹਿੰਦੇ ਨੇ ਪਰੰਦੇ ਕੋਲੋਂ ਪੰਛੀ ਕੋਲੋਂ ਨਾ ਗਿਰਾ ਘਰੇ ਨਾ ਜਲ ਪਾਣੀ। ਫਿਰ ਸਤਿਗੁਰ ਕਹਿੰਦੇ ਨੇ ਦਰਖਤ ਆਪ ਜਿਹੜਾ ਦਰਖਤ ਹੈ ਤੇ ਆਪ ਦਾ ਮਤਲਬ ਹੈ ਪਾਣੀ। ਸਾਹਿਬ ਕਹਿੰਦੇ ਨੇ ਦਰਖਤ ਤੇ ਪਾਣੀ ਕੁਦਰਤੀ ਸੋਮੇ ਨੇ ਨਾ ਜੀ ਦਰਖਤ ਪਰਮਾਤਮਾ ਦੀ ਕੁਦਰਤ ਦਾ ਹਿੱਸਾ ਹੈ ਪਾਣੀ ਕੁਦਰਤ ਦਾ ਹਿੱਸਾ ਹੈ। ਹੁਣ ਸਾਹਿਬ ਕਹਿੰਦੇ ਨੇ ਦਰਖਤ ਆਪ ਆਸ ਕਰ ਆਸ ਵੀ ਕਰਦਾ ਹੈ ਦਰਖਤ ਦਾ ਟਹਿਣਾ ਮਿਲਦਾ ਹੈ ਰਾਤ ਕੱਟ ਲੈਂਦਾ ਹੈ ਤੇ ਪਾਣੀ ਪੀ ਕੇ ਗੁਜ਼ਾਰਾ ਕਰ ਲੈਂਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਦਿਹੰਤ ਏਕ ਦਿਗਰ ਕੋਈ ਏਕ ਤੁਈ
सतगुरु जी ये मेरे मालिक जी सच है ਉਹ ਪੰਛੀ ਕਦੀ ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ ਸਾਹਿਬ ਕਹਿੰਦੇ ਨੇ ਪਾਣੀ ਪੀ ਕੇ ਦਰਖਤ ਤੇ ਰਹਿ ਕੇ ਰੱਬ ਦਾ ਸ਼ੁਕਰ ਕਰਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਬਾ ਨਾਨਕ ਜੀ ਕਹਿੰਦੇ ਨੇ ਬੰਦਿਆ ਰੱਬ ਨੇ ਤੇਰੇ ਲਈ ਬੇਅੰਤ ਸੋਰਸ ਪੈਦਾ ਕੀਤੇ ਨੇ ਜੀਵਕਾ ਦੇ ਪਰ ਤੇਰੀ ਚਿੰਤਾ ਤਦ ਵੀ ਸੰਸਾਰ ਵਿੱਚ ਕਦੇ ਨਹੀਂ ਤਾਂ ਸਾਹਿਬ ਜੀ ਕਿਹਾ ਤੇ ਬਚਨ ਗੁਰਦੇਵ ਬਹਾਦਰ ਸਾਹਿਬ ਕਹਿੰਦੇ ਨੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਦੰਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ ਅਸੀਂ ਜਦੋਂ ਕਿਸੇ ਦੇ ਅੱਗੇ ਹੱਥ ਅੱਡਦੇ ਹਾਂ ਨਾ ਦੇਖੋ ਸੰਸਾਰਿਕ ਤੌਰ ਤੇ ਕੋਈ ਨੌਕਰੀ ਕਰਦਾ ਹੈ ਉਹਦੀ ਮਜ਼ਬੂਰੀ ਹੈ ਕਿਸੇ ਜਿਹੜਾ ਜਿਹਦੇ ਕੋਲ ਨੌਕਰੀ ਕਰਦਾ ਕੰਮ ਕਰਦਾ ਹੈ ਪਰ ਠੀਕ ਹੈ ਜੀ ਹਜ਼ੂਰੀ ਬੰਦੇ ਨੂੰ ਮਾੜੀ ਮੋਟੀ ਕਰਨੀ ਪਈ ਪਰ ਜਦੋਂ ਸੱਚ ਵਿੱਚ ਬੰਦਾ ਇਹ ਆਖੇ ਵੀ ਨਹੀਂ ਗੁਰੂ ਦਾ ਨੜ ਛੱਡ ਕੇ ਕਿਸੇ ਬੰਦੇ ਦੀ ਆਸ ਵਿੱਚ ਬਹਿ ਜਾਏ ਮੈਨੂੰ ਇਹੀ ਦੇਣ ਵਾਲਾ ਇਹਦੇ ਤੋਂ ਬਿਨਾਂ ਤੇ ਕੋਈ ਹੈ ਹੀ ਨਹੀਂ ਸੱਚ ਵਿੱਚ ਅੱਜ ਸਿੱਖ ਕੌਮ ਦਾ ਸਭ ਤੋਂ ਵੱਡਾ ਦੁਖਾਂਤ ਹੈ ਅੱਜ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਕੋਈ ਨਹੀਂ ਰਿਹਾ ਅੱਜ ਬੰਦਿਆਂ ਤੇ ਭਰੋਸਾ ਬਣਦਾ ਦੇਖੋ ਜੀ ਬੰਦਿਆਂ ਤੇ ਭਰੋਸਾ ਹੀ ਨਾ ਕਿ ਲੋਕ ਕਦੀ ਕਿਸੇ ਦੇ ਕੋਲੋਂ ਕਦੀ ਕਿਸੇ ਦੇ ਕੋਲੋਂ ਮੈਨੂੰ ਕਈ ਕਬਰੀ ਕਹਿੰਦੇ ਨੇ ਤੁਸੀਂ ਇਹਨਾਂ ਕਿਉਂ ਬੋਲਦੇ ਹੋ ਜੀ ਜਿਹੜੇ ਜਿਹਨਾਂ ਨੇ ਜਿੱਥੇ ਜਾਣਾ ਹੈ ਜਾਂ ਸੱਚ ਦੂਜੇ ਜਾਣ ਜਿਹਨੇ ਜਾਣਾ ਹੈ ਪਰ ਸਿਰ ਤੇ ਦਸਤਾਰ ਸਜਾ ਕੇ ਜਿਹੜਾ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਚੁੱਕਿਆ ਹੈ ਉਹ ਕਿਸੇ ਦੂਜੇ ਦੇ ਅੱਗੇ ਨਹੀਂ ਚੁੱਕੇ ਜੀ ਜੇ ਇਹਨਾਂ ਮਤਲਬ ਹੈ ਫਿਰ ਭਰੋਸਾ ਕੋਈ ਨਹੀਂ ਤੇ ਮੈਂ ਕਹਿੰਦਾ ਜੇ ਭਰੋਸਾ ਕੋਈ ਨਹੀਂ ਫਿਰ ਪਾਤਸ਼ਾਹ ਜੀ ਦੀ ਗੱਲ ਤੇ ਸਤਿਗੁਰ ਕਹਿੰਦੇ ਨੇ ਫਿਰ ਇੱਕ ਥਾਂ ਚੂਜ਼ ਕਰ ਲੈ ਜਾਂ ਉੱਧਰ ਦੀ ਜਾਂ ਇੱਧਰ ਦੀ ਕੋਈ ਇੱਥੇ ਬੇੜੀਆਂ ਥੋੜਾ ਪਾਈਆਂ ਨੇ ਬਾਬੇ ਨਾਨਕ ਦੇ ਸਾਹਮਣੇ ਬਈ ਤੂੰ ਇੱਥੇ ਆ ਕੇ ਸਿਰ ਝੁਕਾਉਣਾ ਸਤਿਗੁਰ ਨੇ ਤੇ ਸਿੱਧੀ ਜੀ ਗੱਲ ਆਖੀ ਭਾਈ ਇੱਥੇ ਸਜੋਤੋਂ ਪ੍ਰੇਮ ਖੇਲਣ ਕਾ ਚਾਹੋ ਸਿਰ ਤਰ ਤਲੀ ਗੜੀ ਗੜੀ ਆਓ ਇੱਤ ਮਾਰਗ ਪੈਰ ਭਰੀਜੈ ਸਿਰ ਬੀਜੈ ਕਾਨ ਨਾ ਕੀਜੈ ਜੇ ਕਰ ਸਕਣੇ ਤੇ ਆ ਜਾ ਜੇ ਨਹੀਂ ਕਰ ਸਕਦਾ ਤੇ ਸਤਿਗੁਰ ਕਹਿੰਦੇ ਨੇ ਫਿਰ ਜਿੱਥੇ ਮਰਜ਼ੀ ਜਾ ਫਿਰ ਤੇਰੇ ਤੋਂ ਕੋਈ ਗਿਲਾ ਨਹੀਂ ਸਤਿਗੁਰ ਨੇ ਕੋਈ ਗਿਲਾ ਨਹੀਂ ਕੀਤਾ ਕਿਸੇ ਨਾਲ ਜੀ ਜਿਹੜਾ ਆਇਆ ਮੇਰੇ ਸਤਿਗੁਰ ਤੇ ਉਸ ਵੇਲੇ ਵੀ ਗਿਲਾ ਨਹੀਂ ਕੀਤਾ ਜਿੱਦਣ ਅਨੰਦਪੁਰ ਦੇ ਕਿਲੇ ਦੇ ਵਿੱਚ ਜਦੋਂ ਚਾਲੀਆਂ ਨੇ ਆਖਿਆ ਸੀ ਸਾਡੇ ਕੋਲ ਨਹੀਂ ਲਿਬੜੀ ਆਉਣੀ ਅਸੀਂ ਨਹੀਂ ਭੁੱਖੇ ਮਰ ਸਕਦੇ ਤੇ ਸਤਿਗੁਰ ਨੇ ਆਖਿਆ ਵੀ ਫਿਰ ਸਿੱਧੀ ਜੀ ਗੱਲ ਹੈ ਜੇ ਲਿਖ ਕੇ ਚਲੇ ਜਾਓ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ ਬਸ ਇੰਨੀ ਗੱਲ ਹੀ ਆਖੀ ਨਾ ਸਤਿਗੁਰ ਨੇ ਇਹ ਥੋੜਾ ਆਖਿਆ ਵੀ ਤੇਰੀਆਂ ਪਾਗ ਵੀ ਤੁਸੀਂ ਸਿੱਖ ਉੱਤੇ ਰਹਿਣਾ ਪਏਗਾ ਸਤਿਗੁਰ ਨੇ ਤੇ ਸਿੱਧੀ ਖੁੱਲੀ ਛੋਟ ਦਿੱਤੀ ਹੈ ਜੇ ਕਮਾ ਸਕਦੇ ਪਿਆ ਜੇ ਨਹੀਂ ਕਮਾ ਸਕਦਾ ਤੇ ਸਤਿਗੁਰ ਕਹਿੰਦੇ ਨੇ ਬਹੁਤ ਵੱਡੀ ਦੁਨੀਆ ਹੈ ਜਿੱਥੇ ਦੁਨੀਆਂ ਦੇ ਲੋਕ ਸਿਰ ਝੁਕਾਉਂਦੇ ਨੇ ਉੱਥੇ ਤੂੰ ਵੀ ਝੁਕਾ ਦੇ ਪਰ ਸਤਿਗੁਰ ਕਹਿੰਦੇ ਨੇ ਤਾਂ ਹੀ ਪਾਤਸ਼ਾਹ ਜੀ ਨੇ ਆਖਿਆ ਕਹੋ ਨਾਨਕ ਮਨ ਸਿਮਰਤੀ ਪੂਰਨ ਹੋਵੇ ਕਾਮ ਸਾਹਿਬ ਕਹਿੰਦੇ ਨੇ ਤੇਰੇ ਕੰਮ ਤਾਂ ਪੂਰੇ ਹੋਣਗੇ ਜੇ ਜਗਤ ਭਿਖਾਰੀ ਫਿਰਦਾ ਹੈ ਸਭ ਕੋ ਦਾਤਾ ਜੇ ਉਸ ਦਾਤੇ ਨੇ ਚਰਨਾਂ ਵਿੱਚੋਂ ਮੰਗੇਗਾ ਮਾਫ਼ ਕਰਨਾ ਜਦੋਂ ਇਹਦੇ ਨਾਲ ਜੁੜ ਜਾਵਾਂਗੇ ਫਿਰ ਆਤਮਿਕ ਕੰਮ ਪੂਰੇ ਹੋ ਜਾਣਗੇ ਜੀ ਫਿਰ ਮਨ ਭੱਜੇਗਾ ਨਹੀਂ ਕਿਸੇ ਹੋਰ ਪਾਸੇ ਫਿਰ ਦਿਆਸ ਮਨ ਸੰਤੋਖ ਮਿਲ ਗਿਆ ਨਾ ਪੂਰਨ ਹੋਵੇ ਕਾਮ ਦਾ ਮਤਲਬ ਹੈ ਸੰਤੋਖੀ ਜੀਵਨ ਮਿਲ ਗਿਆ ਗੁਰੂ ਕੋਲੋਂ ਫਿਰ ਸਮਝ ਆ ਗਈ ਬਾਬਾ ਫਰੀਦ ਸਾਹਿਬ ਜੀ ਨੇ ਕੱਲ੍ਹ ਵੀ ਬਚਨ ਕਿਹਾ ਸੀ ਰੁੱਖੀ ਸੁੱਕੀ ਖਾਏ ਗਏ ਠੰਡਾ ਪਾਣੀ ਪੀਓ ਦੇਖ ਪਰਾਈ ਚੋਪੜੀ ਬੰਦੇ ਦਾ ਮਨ ਭਟਕਦਾ ਹੀ ਉਦੋਂ ਜਦੋਂ ਪਰਾਈ ਦੇ ਸੀਗੀ ਤੇ ਚੋਪੜੀ ਦੇ ਸੀਗੀ ਧਿਆਨ ਦੇਣਾ ਚੋਪੜੀ ਹੋਈ ਜਦੋਂ ਨਜ਼ਰ ਆਉਂਦੀ ਹੈ ਨਾ ਫਿਰ ਮਨ ਡੋਲਦਾ ਕਿ ਵੀ ਮੇਰੇ ਮਨ ਮੇਰਾ ਵੀ ਧਿਆਨ ਹੈ ਫਿਰ ਮੈਨੂੰ ਇਹ ਕਿਉਂ ਨਹੀਂ ਮਿਲਦੀ ਹੈ ਫਿਰ ਬੰਦਾ ਉਸ ਪਾਸੇ ਨੂੰ ਭੱਜਦਾ ਸਰ ਕਹਿੰਦੇ ਨੇ ਨਹੀਂ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ ਪਾਤਸ਼ਾਹ ਜੀ ਕਹਿੰਦੇ ਨੇ ਪੂਰਨ ਹੋਵੇ ਕਾਮ ਸੰਤੋਖ ਤਾਂ ਮਿਲਣਾ ਜੇ ਇੱਕ ਦੇ ਚਰਨਾਂ ਨਾਲ ਜੁੜੇਗਾ ਸਾਹਿਬ ਜੀ ਕਹਿੰਦੇ ਨੇ ਝੂਠੇ ਮਾਨ ਤਾਂ ਕਰੇ ਗੁਰਦੇਵ ਬਹਾਦਰ ਸਾਹਿਬ ਕਹਿੰਦੇ ਨੇ ਹੇ ਝੂਠਿਆ ਹੁਣ ਇੱਥੇ ਰੁਕਣਾ ਹੈ ਥੋੜਾ ਜਿਹਾ ਝੂਠੇ ਸੰਬੋਧ ਕੀ ਸ਼ਬਦ ਹੈ ਨਾ ਮਾਨ ਤਾਂ ਕਰੇ ਸਾਹਿਬ ਕਹਿੰਦੇ ਨੇ ਇੱਕ ਤੇ ਤੂੰ ਕਰਨਾ ਝੂਠੇ ਕਰ ਸੱਚ ਕੋਈ ਨਹੀਂ ਕਮਾਉਂਦਾ ਦੂਜੇ ਪਾਤਸ਼ਾਹ ਕਹਿੰਦੇ ਨੇ ਝੂਠ ਕਮਾ ਕੇ ਝੂਠ ਦਾ ਮਾਨ ਵੀ ਕਰੀ ਜਾਂਦੀ ਝੂਠੇ ਮਾਨ ਕਹਾਂ ਕਰੇ ਪਾਤਸ਼ਾਹ ਜੀ ਕਹਿੰਦੇ ਨੇ ਜਬ ਸੁਪਨੇ ਜਿਉ ਜਾਨ ਕਮਾਲ ਦੀ ਗੱਲ ਹੈ ਪਾਤਸ਼ਾਹ ਕਹਿੰਦੇ ਨੇ ਇੱਕ ਤੇ ਝੂਠ ਕਮਾ ਰਿਹਾ ਦੂਜਾ ਮਾਨ ਕਰ ਰਿਹਾ ਤੈਨੂੰ ਪਤਾ ਨਹੀਂ ਜਗਤ ਇੱਕ ਸੁਪਨਾ ਹੈ ਪਾਤਸ਼ਾਹ ਜੀ ਕਹਿੰਦੇ ਨੇ ਕਿੰਨੇ ਚਲੇ ਗਏ ਪਰ ਸੱਚ ਰੁਖੋ ਬੰਦਾ ਆਪਣੇ ਹੱਥੀ ਸਾਰਿਆਂ ਨੂੰ ਪਤਾ ਨਹੀਂ ਕਿੰਨਿਆਂ ਨੂੰ ਤੋਰ ਕੇ ਸਭ ਦਿਨ ਤੱਕ ਕਹਿੰਦੇ ਨੇ ਪਾਤਸ਼ਾਹ ਕਹਿੰਦੇ ਨੇ ਤੂੰ ਆਪਣੇ ਹੱਥੀ ਆਪਣੇ ਮਾਂ ਬਾਪ ਨੂੰ ਵੀ ਤੋਰ ਆਇਆ ਬੰਦਿਆ ਤੈਨੂੰ ਅਜੇ ਵੀ ਸਮਝ ਨਹੀਂ ਆਈ ਪਾਤਸ਼ਾਹ ਜੀ ਦਾ ਬਚਨ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਤੇਰੇ ਜਿਹੜੇ ਤਿੱਖੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ ਤੈਨ ਪਾਸੋਂ ਹੋਏ ਲੱਗ ਗਏ ਤੂੰ ਅਜੇ ਨਾ ਪਤੀ ਨੂੰ ਤੈਨੂੰ ਅਜੇ ਸਮਝ ਨਹੀਂ ਆਈ ਬੜੇ ਸਿੱਧੇ ਠੇਠ ਬਚਨ ਨੇ ਜੀ ਤੂੰ ਅਜੇ ਨਾ ਪਤੀ ਨੂੰ ਤੂੰ ਅਜੇ ਵੀ ਪਤੀ ਜਿਆ ਨਹੀਂ
अजे भी समझ नहीं आई तो सतगुरु जी कहते ने झूठे मान कहां करे जग सुपने जो जान इन में कछ तेरो नहीं। सब किसने जिन्ने ते मान कर रहे ना गुरदेव पिता कहते ने तेरे चो कुछ भी तेरा नहीं। बंदा कहता जी क्यों मैं ही कमाया ना। सब किसने सत दस जिदन तेरा प्यो संसार तो गया वो की लेके गया। गल सिर्फ समझ लिए जी जे बंदा आखदा जी ने मेरा है बड़े प्यारे बचन ने कोई अमरीका के अंदर यूएसए के अंदर कोई सिख सी उन्हें ना सिख ट्रिलियन एनी दौलत उन्हें अपनी जिंदगी में कमाई तो जो डॉक्टर ने भी जवाब दे दिता जी कोई पता नहीं कदों मौत हो जाए तो उन्हें को जड़े जड़े भी आन भी चलो कोई चंद ज्ञान की गल पूछ लिए भी बड़ी तरक्की की जीवन में किसी ने सवाल किया सज्जन ने इन्ना पैसा कमाया जिंदगी इन्ना पैसा कमाया जिंदगी कोई अपनी जिंदगी का एक्सपीरियंस दसो हूँ कहना भी एक्सपीरियंस की दसा तेन मैं असल में सोचा सी 10 ट्रिलियन कमाना है 6 कमाया है आस रह गई कि 4 होर कमा दिता तो मेरी आस पूरी हो जाती है। ध्यान देना सतगुरु कहते हैं जेना भी कमा लिता आस ना भी नहीं पूरी होती कि सतगुरु जी ता ही बचन कह रहे इन मैं कछ तेरो नहीं। सतगुरु कहते हैं तेरा इन्हों में कुछ भी नानक कहो बखान। गुरु तेग बहादुर साहब कहते हैं नानक तेनू बखान दे तेनू समझा रहे हैं तेनू कह रहे हैं बंदिया तू अपने जीवन का निचोड़ वेख तेरा जीवन की है इस तू पहला जो कुछ तेरे सामने वापरिया हो गया जो तू सारी पड़चोल करेगा फिर तेन समझ आ जाएगी कि राम गयो रावण गयो जो परिवार कहो नानक फिर कछ नहीं सुपने ज्यों।